ਕਰੀਏ ਦਿਲ ਦੀਆਂ ਗੱਲਾਂ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਸ਼ਖਸੀਅਤ ਨਾਲ ਆਪਣੇ ਦਰਸ਼ਕਾਂ ਨੂੰ ਰੂਬਰੂ ਕਰਾਂਗੇ ਔਰ ਕਰਦੇ ਹਾਂ ਦਿਲ ਦੀਆਂ ਗੱਲਾਂ। ਅੱਜ ਸਾਡੇ ਨਾਲ ਨੇ ਗੁਰਦਾਸ ਕੌਰ ਜੀ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਔਰ ਮੈਂ ਕੁਲਮੋਹਨ ਸਿੰਘ ਜੀ ਰਾਜਾ ਸਾਂਸੀ ਜੀ ਨੂੰ ਬੇਨਤੀ ਕਰਾਂਗਾ, ਉਹ ਕਰਨਗੇ ਦਿਲ ਦੀਆਂ ਗੱਲਾਂ ਗੁਰਦਾਸ ਕੌਰ ਜੀ ਨਾਲ। ਸਰਦਾਰ ਕੁਲਮੋਹਨ ਸਿੰਘ ਜੀ ਰਾਜਾ ਸਾਂਸੀ। ਹਰਜੋਤ ਸ਼ਾਹ ਸਿੰਘ ਜੀ, ਕਰੀਏ ਦਿਲ ਦੀਆਂ ਗੱਲਾਂ ਦਾ ਮੇਜ਼ਬਾਨ ਕੁਲਮੋਹਨ ਸਿੰਘ ਰਾਜਸਾਂਸੀ ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੇ ਦਰਸ਼ਕਾਂ ਨੂੰ ਤੇ ਸਿੱਖੀ ਚੈਨਲ ਦੇ ਦਰਸ਼ਕਾਂ ਨੂੰ ਜੀ ਆਇਆਂ ਆਖਦਾ ਹਾਂ। ਜਿੱਦਾਂ ਮੇਰੇ ਵੀਰ ਹਰਜੋਤ ਸ਼ਾਹ ਸਿੰਘ ਜੀ ਦੱਸ ਰਹੇ ਸਨ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪ ਜੀ ਦੇ ਰੂਬਰੂ ਕਿਸੇ ਮਹਿਮਾਨ ਨੂੰ ਤੁਹਾਡੇ ਨਾਲ ਕੀਤਾ ਜਾਵੇ ਔਰ ਫਿਰ ਉਸ ਦੇ ਨਾਲ ਕੀਤੀਆਂ ਜਾਣ ਦਿਲ ਦੀਆਂ ਗੱਲਾਂ, ਜਿਹੜੀਆਂ ਕਿ ਤੁਹਾਡੇ ਦਿਲ ਦੀਆਂ ਗੱਲਾਂ ਨੇ, ਸਾਡੇ ਦਿਲ ਦੀਆਂ ਗੱਲਾਂ ਨੇ, ਤੇ ਫਿਰ ਸਾਡੇ ਮਹਿਮਾਨ ਦੀਆਂ ਦਿਲ ਦੀਆਂ ਗੱਲਾਂ ਨੇ। ਕਿਉਂਕਿ ਦਿਲ ਦੀਆਂ ਗੱਲਾਂ ਹਮੇਸ਼ਾ ਸੱਚ ਤੇ ਪਿਆਰ ਤੇ ਸਤਿਕਾਰ ਨਾਲ ਹੋ ਸਕਦੀਆਂ ਨੇ। ਜਦੋਂ ਅਸੀਂ ਆਪਣੇ ਦਿਲ ਦੀ ਗੱਲ ਕਰਦੇ ਹਾਂ ਤੇ ਸੱਚ ਜਾਣਿਓ, ਉਸ ਦਿਲ ਦੇ ਵਿੱਚੋਂ ਇੱਕ ਐਕਸਪੀਰੀਅੰਸ ਦੀ ਝਾਤ ਪੈਂਦੀ ਹੈ ਔਰ ਉਹ ਜਿਹੜਾ ਐਕਸਪੀਰੀਅੰਸ ਹੈ ਉਹ ਜਦੋਂ ਲੋਕ ਸੁਣਦੇ ਨੇ, ਦਰਸ਼ਕ ਸੁਣਦੇ ਨੇ, ਸ਼ਾਇਦ ਉਹਦੇ ਵਿੱਚੋਂ ਕਈ ਕਿਨਕਾ ਮਾਤਰ ਆਪਣੇ ਜੀਵਨ 'ਚ ਉਤਾਰ ਲੈਣ ਤੇ ਸਾਡਾ ਇਹੀ ਸਫਲਤਾ ਦਾ ਬਹੁਤ ਵੱਡਾ ਉਦੇਸ਼ ਹੈ। ਸੋ ਅਸੀਂ ਅੱਜ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨ ਜਾ ਰਹੇ ਹਾਂ, ਜਿਹੜੇ ਕਿ ਮਨੁੱਖੀ ਹੱਕਾਂ ਦੀ ਆਵਾਜ਼ ਨੇ। ਸਰੀ ਕੈਨੇਡਾ ਦੇ ਵਿੱਚ ਵੈਨਕੂਵਰ ਦੇ ਵਿਚਕਾਰ ਇਹ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਜਿਹੜੇ ਕਿ ਵਾਈਸ ਪ੍ਰੈਜ਼ੀਡੈਂਟ ਨੇ ਔਰ ਨਾਲ ਹੀ ਇਹ ਮਨੁੱਖੀ ਹੱਕਾਂ ਦੀ ਆਵਾਜ਼ ਨੂੰ ਚੁੱਕਣ ਲਈ ਜਿਹੜਾ ਇਹਨਾਂ ਦਾ ਪ੍ਰੋਫੈਸ਼ਨ ਹੈ, ਸ਼ੀ ਇਜ਼ ਐਨ ਲਾਇਰ ਐਂਡ ਸ਼ੀ ਇਜ਼ ਪ੍ਰੈਕਟਿਸਿੰਗ ਲਾਇੰਗ। ਤਾਂ ਮੈਂ ਇਹਨਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਜੀ ਆ ਕਹਿਣਾ। ਜੀ ਆਇਆਂ ਨੂੰ ਗੁਰਦਾਸ ਕੌਰ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਦਾਸ ਕੌਰ ਜੀ, ਆਪ ਜੀ ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਦਾ ਸਿਲਸਿਲਾ ਯਾਨੀ ਕਿ ਵੀ ਸਟਾਰਟ ਐਨੀ ਟਾਕ ਵਿਦ ਯੂ, ਅਸੀਂ ਗੱਲਬਾਤ ਤੁਹਾਡੇ ਨਾਲ ਕਰੀਏ। few words for our viewers. ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਅੱਜ ਪ੍ਰੋਗਰਾਮ ਤੇ ਬੁਲਾਇਆ ਹੋਇਆ। ਇਨਵੀਟੇਸ਼ਨ ਤੁਹਾਡਾ ਮੈਨੂੰ ਬਹੁਤ ਪਸੰਦ ਆਇਆ ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਅੱਜ ਤੁਹਾਡੇ ਨਾਲ ਜੁਆਇਨ ਕਰ ਸਕਦੀ ਹਾਂ ਪ੍ਰੋਗਰਾਮ ਤੇ। ਹਾਂਜੀ, ਬਹੁਤ ਅੱਛਾ ਲੱਗਾ ਤੁਹਾਡੇ ਕੋਲੋਂ ਇਹ ਲਫ਼ਜ਼ ਸੁਣ ਕੇ। ਸੋ ਇਸ ਤੋਂ ਪਹਿਲਾਂ ਕਿ ਮੈਂ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਬਾਰੇ ਤੁਹਾਡੇ ਨਾਲ ਕੋਈ ਗੱਲਬਾਤ ਕਰਾਂ, ਮੈਂ ਤੁਹਾਡੇ ਦਰਸ਼ਕ ਬੜਾ ਇੱਛੁਕ ਨੇ, ਦੇ ਆਰ ਵੈਰੀ ਡਿਜ਼ਾਇਰਡ ਕਿ ਬਈ ਤੁਹਾਡੇ ਕੋਲੋਂ ਅਸੀਂ ਜਾਣੀਏ ਕਿ ਤੁਸੀਂ ਲਾਅ ਪ੍ਰੈਕਟਿਸ ਵਾਲੇ ਪਾਸੇ ਤੁਹਾਡਾ ਜਿਹੜਾ ਮਤਲਬ ਆਈਡੀਆ ਸੀ ਜਾਂ ਤੁਹਾਡਾ ਜਿਹੜੀ ਚੋਇਸ ਸੀ, ਇਹ ਕਿਸ ਤਰ੍ਹਾਂ ਹੁੰਦੀ ਹੈ, ਕਿਸ ਤਰ੍ਹਾਂ ਸ਼ੁਰੂ ਹੋਈ ਸੀਗੀ? ਬਚਪਨ ਤੋਂ ਲੈ ਕੇ ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਤੁਸੀਂ ਲਾਅ ਦੀ ਪ੍ਰੈਕਟਿਸ ਬਾਰੇ, ਕਿਉਂਕਿ ਯੂਜ਼ਲੀ ਮੈਂ ਕਈ ਲੋਕਾਂ ਨਾਲ ਗੱਲਬਾਤ ਕੀਤੀ ਹੈ, ਦੇ ਬਿਕਮ ਦੀ ਵੋਲੰਟੀਅਰ ਐਂਡ they came down to the police. They want to become a lawyer and they voluntarily were doing their job, and after that they gone to some other profession in human rights and other organizations. And being a practicing lawyer, ਤੁਹਾਨੂੰ ਮਨ ਵਿੱਚ ਕਿਵੇਂ ਆਇਆ ਕਿ ਮੈਂ ਲਾਇਰ ਹੀ ਬਣਨਾ ਹੈ? ਕਿਉਂਕਿ ਤੁਹਾਡੇ ਕੋਲ ਤੇ ਬੜੀਆਂ ਓਪਰਚੁਨਿਟੀ ਖੁੱਲੀਆਂ ਹੋਈਆਂ ਸੀ ਤੁਹਾਡੇ ਕੋਲ। ਜੀ, ਮੈਨੂੰ ਬਚਪਨ ਤੋਂ ਲੈ ਕੇ ਮੰਮੀ ਡੈਡੀ ਨੇ ਕਦੇ ਨਹੀਂ ਕਿਹਾ ਕਿ ਤੁਸੀਂ ਇਸ ਜੌਬ ਕਰਨੀ ਹੈ ਜਾਂ ਉਸ ਜੌਬ ਕਰਨੀ ਹੈ। ਉਹ ਹਮੇਸ਼ਾ ਕਹਿੰਦੇ ਸੀ ਕਿ ਜਿੱਥੇ ਤੁਹਾਨੂੰ ਖੁਸ਼ੀ ਮਿਲਦੀ ਆ, ਜਿੱਥੇ ਤੁਸੀਂ ਦਿਲ ਖੋਲ ਕੇ ਕੰਮ ਕਰ ਸਕਦੇ ਆ, ਤੁਸੀਂ ਉਸ ਕੰਮ 'ਚ ਪਾਓ, ਉਹ ਪੜ੍ਹੋ, ਉਹ ਦਿਲ ਲੱਗ ਕੇ ਉੱਥੇ ਆਪਦਾ ਮਨ ਲਾਓ। ਸੋ ਬਟ ਮੈਨੂੰ ਬਚਪਨ ਤੋਂ ਪਰਿਵਾਰ ਵਿੱਚ ਜਾਂ ਫੈਮਿਲੀ ਫਰੈਂਡਸ ਵੱਲੋਂ ਮੈਨੂੰ ਹਮੇਸ਼ਾ ਸੁਣਾਇਆ ਗਿਆ ਕਿ ਤੁਸੀਂ ਲਾਅ 'ਚ ਜਾਣਾ, ਤੇ ਸ਼ਾਇਦ ਉੱਥੋਂ ਮੈਨੂੰ ਇੰਪ੍ਰੈਸ਼ਨ ਪੈ ਗਿਆ ਛੋਟੀ ਹੁੰਦੀ ਦੀ ਕਿ ਲਾਅ ਦੀ ਜਿਹੜੀ ਕਰੀਅਰ ਹੁੰਦੀ ਕਿ ਇੱਕ ਸੇਵਾ ਹੀ ਆ। ਸੋ ਉੱਥੇ ਮੈਂ ਫਿਰ BA ਕੀਤੀ, ਮਾਸਟਰਸ ਕੀਤੀ, ਤੇ ਫਿਰ ਮਾਸਟਰਸ ਕਰਨ ਤੋਂ ਬਾਅਦ ਮੈਨੂੰ ਲੱਗਿਆ ਕਿ ਲਾਅ ਦੀ ਜਿਹੜੀ ਪੜ੍ਹਾਈ ਹੈ ਫਿਰ ਉਹ ਮੇਰੀ ਸਾਰੀ ਪੜ੍ਹਾਈ ਪੂਰੀ ਹੋ ਜੂਗੀ।
ਮੈਨੂੰ ਲੱਗਦਾ ਕਿ ਤੁਹਾਨੂੰ ਪੰਜਾਬੀ ਬੋਲਣ ਦੇ ਵਿਚਕਾਰ ਥੋੜੀ ਡਿਫਿਕਲਟੀ ਆ ਰਹੀ ਹੈ, ਤੁਸੀਂ ਵਿਚਕਾਰ ਅੰਗਰੇਜ਼ੀ ਦੇ ਵਰਡਸ ਨੂੰ ਯੂਜ਼ ਕਰ ਸਕਦੇ ਹੋ, ਕਿਉਂਕਿ ਅਸੀਂ ਚਾਹੁੰਦੇ ਕਿ ਤੁਹਾਡੇ ਅੰਦਰ ਦੀ ਜਿਹੜੀ ਗੱਲ ਹੈਗੀ ਉਹਨੂੰ ਅਸੀਂ ਤੁਹਾਡੇ ਕੋਲੋਂ ਸਾਡੇ ਵਿਊਅਰ ਜਿਹੜੇ ਨੇ ਵੱਧ ਤੋਂ ਵੱਧ ਸੁਣ ਸਕਣ। ਸੋ ਯੂ ਕੈਨ ਯੂਜ਼ ਦੀ ਵਰਡ ਆਫ ਇੰਗਲਿਸ਼ ਈਵਨ, ਤੁਸੀਂ ਉਹਦੇ 'ਚ ਇਸਤੇਮਾਲ ਕਰ ਸਕਦੇ ਹੋ। ਤੇ ਇਸ ਕਰਕੇ ਕੰਫਰਟੇਬਲ ਹੋ ਕੇ ਤੇ ਲਾਇਰ ਪ੍ਰੋਫੈਸ਼ਨ ਦੇ ਅੰਦਰ ਜਿਸ ਵੇਲੇ ਤੁਸੀਂ ਆਏ ਹੋ, ਨਾਲ ਨਾਲ ਤੁਸੀਂ ਵਰਲਡ ਸਿੱਖ ਆਰਗੇਨਾਈਜੇਸ਼ਨ ਜਿਹੜੀ ਹੈ ਇਸ ਦੇ ਨਾਲ ਜੁੜੇ ਹੋ। ਵਰਲਡ ਸਿੱਖ ਆਰਗੇਨਾਈਜੇਸ਼ਨ ਬੇਸਿਕਲੀ ਇਹ ਆਰਗੇਨਾਈਜੇਸ਼ਨ, ਕਿਉਂਕਿ ਜਦੋਂ ਕੋਈ ਸਾਡੇ ਵਿਊਅਰ ਇਸ ਵੇਲੇ ਸਿੱਖ ਹੋਣਗੇ ਉਹ ਡੈਫੀਨੇਟਲੀ ਇਹ ਸੋਚਦੇ ਹੋਣਗੇ ਵਰਲਡ ਸਿੱਖ ਆਰਗੇਨਾਈਜੇਸ਼ਨ ਇਟਸ ਨਾਟ program is just relaying in only in Surrey or Vancouver, it is all the North America as well as world ਦੇ ਅੰਦਰ ਹਰ ਕੰਟਰੀ ਦੇ ਵਿਚਕਾਰ ਇਹ ਪ੍ਰੋਗਰਾਮ ਜਿਹੜਾ ਹੈ ਦੇਖ ਰਹੇ ਨੇ ਲੋਕ, ਔਰ ਇਹ ਦਰਸ਼ਕ ਸਾਡੇ ਵਿਊਅਰ ਦੇਖ ਰਹੇ ਨੇ। ਸੋ ਤੁਸੀਂ ਇਹ ਦੱਸੋ ਕਿ ਵਰਲਡ ਸਿੱਖ ਆਰਗੇਨਾਈਜੇਸ਼ਨ ਜਿਹੜੀ ਹੈ, ਜਦੋਂ ਅਸੀਂ ਵਰਲਡ ਸਿੱਖ ਆਰਗੇਨਾਈਜੇਸ਼ਨ ਦੀ ਗੱਲ ਕਰਦੇ ਹਾਂ, ਇਹਦੇ ਅੰਦਰ ਤਿੰਨ ਜਿਹੜੇ ਵਰਡਸ ਨੇ ਉਹ ਆਪਣੇ ਆਪ 'ਚ ਜੁੜਦੇ ਨੇ। ਇੱਕ ਵਰਲਡ ਮੀਨ ਪੂਰਾ ਸੰਸਾਰ, ਸਿੱਖੀ ਦਾ ਇੱਕ ਬ੍ਰਹਮੰਡ, ਔਰ ਸਿੱਖੀ ਜਿਹੜੀ ਹੈ ਉਹ ਕੇਵਲ ਇੱਕ ਜਗ੍ਹਾ ਦੇ ਉੱਤੇ ਕਿਤੇ ਇਕੱਠੀ ਨਹੀਂ ਹੈ, ਔਰ ਨਾਲ ਹੀ ਸਿੱਖ ਆਪਣੇ ਆਪ ਦੇ ਅੰਦਰ ਇੱਕ ਸੰਪੂਰਨ ਸ਼ਬਦ ਹੈ, ਇੱਕ ਪੂਰਨ ਵਰਡ ਹੈ, ਇੱਕ ਫੁੱਲ ਵਰਡ ਹੈ ਜਿਹਦੀ ਡੈਫੀਨੇਸ਼ਨ ਹੈ, ਇੰਸਟੀਟਿਊਸ਼ਨ ਹੈ। ਔਰ ਥਰਡ ਜਿਹੜਾ ਹੈ ਆਰਗੇਨਾਈਜੇਸ਼ਨ। ਆਰਗੇਨਾਈਜੇਸ਼ਨ ਇਜ਼ ਅ ਵੈਰੀ ਬਿਗ ਵਰਡ। ਸੋ ਇਹ ਤਿੰਨ ਜਿਹੜੇ ਵਰਡ ਨੇ ਜਦੋਂ ਇਕੱਠੇ ਹੁੰਦੇ ਨੇ ਤੇ ਹਰ ਮਨ ਦੇ ਅੰਦਰ ਇੱਕ ਖੁਆਇਸ਼ ਪੈਦਾ ਹੁੰਦੀ ਹੈ ਕਿ ਆਈ ਨੋ ਅਬਾਊਟ ਇਟ, ਕਿ ਮੈਨੂੰ ਪਤਾ ਲੱਗੇ ਕਿ ਵਾਟ ਇਜ਼ ਦਾ ਬੇਸਿਕਲੀ WSO ਇਜ਼। ਜੀ ਪੰਜਾਬੀ ਚ ਮੈਨੂੰ ਮੁਸ਼ਕਲ ਨਹੀਂ ਹੈ, ਮੈਂ ਹਮੇਸ਼ਾ ਇੰਗਲਿਸ਼ ਚ ਵੀ ਸੋਚ ਸਮਝ ਕੇ ਜਵਾਬ ਹਮੇਸ਼ਾ ਦਿੰਦੀ ਹੁੰਦੀ ਹਾਂ। ਇਹ ਮੇਰੀ ਸੋਚੋਗੇ ਛੋਟੀ ਹੋਣੇ ਦੀ ਆਦਤ ਹੀ ਬਣ ਚੁੱਕੀ ਆ। ਬਟ ਐਜ਼ ਫਾਰ ਐਜ਼ WSO ਦੀ ਗੱਲ ਆ ਜਾਂਦੀ ਆ, ਇਹ ਸ਼ੁਰੂ ਹੋਇਆ 1984 ਚ, ਜਿਹੜੀ ਪੰਜਾਬ ਚ ਜਾਂ ਇੰਡੀਆ ਚ ਘੱਲੂਘਾਰੇ ਤੋਂ ਬਾਅਦ। ਤੇ ਹਾਂਜੀ, ਦੁਨੀਆ ਚ ਸ਼ੁਰੂ ਹੋਇਆ ਸੀ। It began as an international organization to advocate on behalf of Sikhs worldwide. But ਜਿਹੜੀ World Sikh Organization of Canada ਜੋ ਹੈ ਉਹ for the most part ਕੈਨੇਡਾ ਚ ਮਨੁੱਖੀ ਹੱਕਾਂ ਦੀ ਲੜਾਈ ਦੇ ਲਈ ਲੜਦੀ ਆ, ਨਾ ਕਿ ਜਸਟ ਸਿੱਖਾਂ ਦੇ ਲਈ ਪਰ ਸਾਰੇ ਧਰਮਾਂ ਲਈ। ਤੇ ਹਿਊਮਨ ਰਾਈਟਸ ਦੇ ਇਸ਼ੂਆਂ ਦੇ ਬਾਰੇ ਹਮੇਸ਼ਾ ਬੋਲਦੇ ਹਨ ਅਸੀਂ WSO ਵੱਲੋਂ। ਤੇ so it aims to improve, if I can say, that the position of Sikhs in Canada, but also globally through legal channels by creating precedents and establishing better norms, better practices for governments to understand Sikh identity and Sikh articles of faith. ਸੋ ਗੁਰਦਾਸ ਕੌਰ ਜੀ, ਤੁਸੀਂ 1984 ਯਾਨੀ ਕਿ 1984 ਦੀ ਗੱਲ ਕੀਤੀ ਕਿ ਜਿਹਦੇ ਘੱਲੂਘਾਰੇ ਤੋਂ ਬਾਅਦ ਯਾਨੀ ਕਿ ਜਿਹੜਾ ਜੈਨੋਸਾਈਡ ਕੀਤਾ ਗਿਆ ਸੀ, ਉਸ ਤੋਂ ਬਾਅਦ ਇਹ ਆਰਗੇਨਾਈਜੇਸ਼ਨ ਜਿਹੜੀ ਹੈ ਉਹ ਵਜੂਦ ਵਿੱਚ ਆਉਂਦੀ ਹੈ। ਔਰ ਇਸ ਆਰਗੇਨਾਈਜੇਸ਼ਨ ਦੇ ਆਉਣ ਤੋਂ ਬਾਅਦ ਇਹ ਜਿਹੜੀ 1984 ਦੀ ਜੋ ਗੱਲ ਹੈ, ਇਹਦੇ ਬਾਰੇ ਤੁਹਾਨੂੰ you may born before 84 or around 84, I don't know, but ਤੁਸੀਂ 1984 ਬਾਰੇ ਕੀ ਸੁਣਿਆ ਤੇ ਕੀ ਪੜ੍ਹਿਆ ਹੈ? So ਮੇਰਾ ਜਨਮ ਹੈ ਕਿ actually 1984 ਤੋਂ ਇੱਕ ਸਾਲ ਪਹਿਲਾਂ। ਸੋ ਮੈਂ ਤਾਂ ਹਜੇ ਬੱਚੀ ਵੀ ਸੀ ਜਦੋਂ ਸਾਰਾ ਕੁਝ ਹੋਇਆ, ਬਟ ਬਚਪਨ ਚ ਮੈਨੂੰ ਬਹੁਤ ਘੱਟ ਸੁਣਿਆ। ਠੀਕ ਹੈ, ਤੁਹਾਨੂੰ ਸੁਣਾਇਆ ਗਿਆ ਜਾਂ ਤੁਹਾਨੂੰ ਨਿਊਜ਼ ਚ ਸੁਣਦੇ ਸੀਗੇ ਗੋਲਡਨ ਟੈਂਪਲ ਬਾਰੇ ਜਾਂ ਦਰਬਾਰ ਸਾਹਿਬ ਦੇ ਬਾਰੇ ਜਿਹੜਾ ਅਟੈਕ ਹੋਇਆ, ਤੇ ਬਸ ਗੱਲ ਇੱਥੇ ਆਮ ਤੌਰ ਤੇ ਖਤਮ ਹੋ ਜਾਂਦੀ ਸੀਗੀ। BC ਚ ਰਹਿੰਦੇ ਤੁਹਾਨੂੰ 에ਅਰ ਇੰਡੀਆ ਬਾਰੇ ਸੁਣਦਾ ਸੀਗਾ as a child, ਪਰ ਗੱਲ ਪਰਿਵਾਰਾਂ ਦੇ ਵਿੱਚ ਨਹੀਂ ਸੁਣਦੇ ਸੀ, ਜਾਂ ਮੈਨੂੰ
ਕਦੇ ਸੁਣਾਇਆ ਨਹੀਂ ਸੀ ਤੇ it wasn't until university that I started to look into 1984 and the aftermath of the genocide. Learning about 9/11 actually triggered a lot of discussion around genocide and human rights and faith identity while I was studying in university in Ottawa. Because 9/11 was my first week of university. So from there, मेरी ਜਿਹੜੀ ਮਾਸਟਰਸ ਹੈਗੀ ਆ, it is in international conflict resolution, peace studies ਦੇ ਬਾਰੇ ਆ। ਉਹਦੇ ਚ ਮੈਂ ਆਪਦਾ ਮਾਸਟਰਸ ਜੋ ਥੀਸਿਸ ਸੀਗਾ ਮੈਂ 1984 ਪੰਜਾਬ ਦੇ ਮਾਮਲਿਆਂ ਦੇ ਬਾਰੇ ਲਿਖਿਆ ਸੀਗਾ। ਸੋ ਉਹਦੇ ਚ ਮੇਰੀ ਕਾਫੀ ਪੜ੍ਹਾਈ ਹੋਈ ਕੱਲੂਕਾਰੇ ਦੇ ਉੱਪਰ ਤੇ ਸਿੱਖ ਆਈਡੈਂਟੀਟੀ ਉੱਪਰ, ਬਟ ਆਈਡੈਂਟੀਟੀ ਪੋਲਿਟਿਕਸ ਦੇ ਨਾਲ ਤੇ ਕੌਨਫਲਿਕਟ ਸਟੱਡੀਜ਼ ਤੇ ਪੀਸ ਸਟੱਡੀਜ਼ ਦੇ ਉੱਪਰ। ਪਲੀਜ਼ ਕੈਰੀ ਔਨ। ਸੋ ਮੇਰੇ ਮਾਸਟਰਸ ਦੇ ਵਿੱਚ ਮੈਂ ਦੇਖਿਆ ਸੀਗਾ ਕਿ ਜਿਹੜੇ ਕੌਨਫਲਿਕਟ ਦੇ ਰੂਟਸ ਸਨ, so the roots of the conflict in Punjab continued and for decades after and continue today if we look at it. So it carries on not as what I was studying was not as a ongoing, continuing, active conflict, but its roots continued in various aspects of Punjabi life, in the state of Punjab politics, and in Punjab federal relations, as well as Sikh and India's relations as a community, as a minority community, whether we look at the issues of economics, water rights, agricultural issues, Sikh identity in terms of faith and how we express that, how we enjoy it. So it looked at all those aspects as various pieces of an ongoing conflict, because conflicts need a resolution. They need to be acknowledged. They need to be understood, and victims of a trauma such as the Sikh genocide need to be acknowledged and have their perspective heard. In oho Punjab ja India ch kade nahi hoya Sikhan lai. Log keh sakde ki truth and reconciliation commissions ho chuki hai, ja truth commissions and investigations, but asli gal te koi peace resolution nahi si hoi, na ke most politicians said ਕਿ ਤੁਸੀਂ ਅਸੀਂ ਮੰਨਦੇ ਕਿ ਸਿੱਖਾਂ ਦੇ ਨਾਲ ਸੱਟਾਂ ਲੱਗੀਆਂ ਤੇ ਬਹੁਤ ਪੈੜਾ ਹੋਇਆ, ਬਟ ਜਿੱਥੇ ਪੀਸ ਰੈਜ਼ੋਲੂਸ਼ਨ ਦੀ ਸੀਗੀ ਗੱਲ ਉਹ ਕਦੇ ਨਹੀਂ ਪੂਰੀ ਹੋਈ। ਤੁਹਾਡਾ ਮਤਲਬ ਇਹ ਹੈਗਾ ਕਿ ਜਿਹੜਾ ਬੇਸਿਕਲੀ ਪ੍ਰੋਬਲਮ ਦਾ ਰੂਟ ਕਾਜ਼ ਹੈਗਾ ਸੀ, ਜਾਂ ਜੋ ਪ੍ਰੋਬਲਮ ਤੋਂ ਬਾਅਦ ਦੀਆਂ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਨੇ, ਉਹਨਾਂ ਦੇ ਅੰਦਰ ਲੋਕਾਂ ਦੇ ਅੰਦਰ ਇੱਕ ਵਿਊ ਸੀ ਕਿ ਚਲੋ ਹੋਇਆ ਤੇ ਬਹੁਤ ਗਲਤ ਹੈ, ਲੇਕਿਨ ਉਹਦਾ ਸੋਲਿਊਸ਼ਨ ਕੋਈ ਨਹੀਂ ਨਿਕਲ ਸਕਿਆ, ਜਾਂ ਉਹਦੇ ਬਾਰੇ ਦੁਬਾਰਾ ਇਹੋ ਜਿਹੀ ਚੀਜ਼ ਨਾ ਹੋਵੇ, ਉਹਦੇ ਬਾਰੇ ਕੋਈ ਚੀਜ਼ ਨਹੀਂ ਹੋ ਸਕੀ। ਮੇਰਾ ਖਿਆਲ ਹੈ ਤੁਹਾਡੇ ਸਾਰੀ ਜਿਹੜੀ ਹੈ ਡਿਸਕਸ਼ਨ ਇਹਦੇ ਵਿਚਕਾਰੋਂ ਇਹ ਗੱਲ ਨਿਕਲ ਕੇ ਆਉਂਦੀ ਕਿ 1984 ਦੇ ਅੰਦਰ ਜਿਹੜੀ ਚੀਜ਼ ਤੁਹਾਡੇ ਮਤਲਬ ਸਾਡੀ ਕਮਿਊਨਿਟੀ ਦੇ ਨਾਲ ਵਾਪਰੀ ਸੀ, ਉਸ ਵਾਪਰਨ ਤੋਂ ਬਾਅਦ ਉਹਦੇ ਰੂਟ ਕਾਜ਼ ਨੂੰ ਲੱਭਣ ਦੀ ਬਜਾਏ ਸਾਨੂੰ ਇਹ ਕਿਹਾ ਗਿਆ ਕਿ ਨਾਓ ਫੋਰਗੇਟ ਇਟ, ਚਲੋ ਹੋ ਗਿਆ ਜੋ ਹੋਣਾ ਸੀ, ਅੱਗੋਂ ਆਪਾਂ ਕਰੀਏ, ਲੈਟਸ ਫੋਰਗੇਟ ਇਟ। ਬਟ ਜੇ ਅਸੀਂ ਸੋਚਦੇ ਹਾਂ ਕਿ ਬਈ ਅਸੀਂ ਉਹਨੂੰ ਫੋਰਗੇਟ ਕਰ ਜਾਈਏ, ਭੁੱਲ ਜਾਈਏ, ਤੇ ਮੇਰੇ ਖਿਆਲ ਇਹ ਸੋਲਿਊਸ਼ਨ ਨਹੀਂ ਹੈਗਾ ਕਿਸੇ ਚੀਜ਼ ਦਾ। ਸੋਲਿਊਸ਼ਨ ਨੂੰ ਲੱਭੇ ਬਗੈਰ ਯੂ ਕੈਨੋਟ, ਅਗਰ ਤੁਸੀਂ ਕਿਤੇ ਡਾਕਟਰ ਹੋ ਤੇ ਡਾਕਟਰ ਵੀ ਜਿਹੜਾ ਡਾਇਗਨੋਜ਼ ਕਰਦਾ ਕਿ ਸਿੱਧਾ ਸਿਰ ਪੀੜ ਦੀ ਦਵਾਈ ਨਹੀਂ ਦੇਦਾ, ਡਾਇਗਨੋਜ਼ ਕਰਦਾ ਕਿ ਕਾਰਨ ਕੀ ਹੈ। ਜਦੋਂ ਕਾਰਨ ਲੱਭੇ ਜਾਂਦੇ ਨੇ ਉਦੋਂ ਫਿਰ ਜਾ ਕੇ ਰੀਜ਼ਨਸ ਤੋਂ ਬਾਅਦ ਹੀ ਸੋਲਿਊਸ਼ਨ ਹੈ। ਸੋ ਇਟਸ ਨਾਈਸ, ਆਈ ਥਿੰਕ ਵੀ ਤੁਸੀਂ ਜਿਹੜੀ ਗੱਲ ਨੂੰ ਖੋਲ ਕੇ ਕੀਤਾ ਹੈਗਾ। ਤੁਹਾਡਾ ਜਿਹੜਾ ਰਿਸਰਚ ਪੇਪਰ ਹੈਗਾ ਸੀ, ਜਿਹੜਾ ਕਿ ਤੁਸੀਂ ਆਪਣੇ ਉਸ ਪੀਰੀਅਡ 'ਚ ਕੀਤਾ, ਉਹਦਾ ਆਊਟਕਮ ਕੀ ਨਿਕਲਿਆ ਸੀ? ਉਹਦਾ ਆਊਟਕਮ
as in मेरा आउटकम निकले रिजल्ट से जो सी मैं कंक्लूड किया कि बिना कोई पीस रेजोल्यूशन तो ਜਾਂ ਫਾਰਮਲ ਐਕਨੋਲਜਮੈਂਟ ਦੇ ਨਾਲ ਜਿਵੇਂ ਹੁਣ ਤੁਸੀਂ ਕਿਹਾ ਕਿ ਸੋਲੂਸ਼ਨ ਵੀ ਹੁੰਦੇ ਆ ਤੇ ਰੂਟ ਕਾਜ਼ਸ ਵੀ ਲੱਭਣੇ ਪੈਂਦੇ ਆ ਦੋਨੋਂ ਨਾਲ ਨਾਲ ਜਾਂਦੇ ਆ ਤੇ ਦੋਨੋਂ ਜ਼ਰੂਰੀ ਹੈਗੇ ਆ ਅੱਗੇ ਅੱਗੇ to move forward you need both acknowledgement that something occurred and you need a resolution but more importantly ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ acknowledging ਕਿ ਜੋ ਹੋਇਆ ਗਲਤ ਸੀਗਾ ਤੇ ਕਿਉਂ ਹੋਇਆ ਤੇ ਅਸੀਂ ਅੱਗੇ ਜਾ ਕੇ prevent ਕਿਵੇਂ ਕਰੀਏ so that has not occurred neither at a formal level or at an informal level both if we look at a national level within India and internationally as well. It is something that the Sikh community has been fighting for and advocating for decades, that the world recognize what occurred within India as a means of preventing it from happening to another community. So, Gurtas Kaur ji, yes, yeah, please can continue. नहीं मैं इन्ना ही कहना ਸੀ कि ਜੇ ਅਸੀਂ ਰਿਜ਼ਲਟ ਕੋਈ ਦੇਖ ਰਹੇ ਹਾਂ ਕਿ ਹਜੇ ਤੱਕ ਕੋਈ ਆਇਆ ਨਹੀਂ ਹੈਗਾ ਸੋ ਗੁਰਦਾਸ ਕੌਰ ਜੀ ਮੈਂ ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੇ ਦਰਸ਼ਕਾਂ ਤੇ ਸਿੱਖੀ ਚੈਨਲ ਦੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਸਾਡੇ ਨਾਲ ਗੁਰਦਾਸ ਕੌਰ ਜੀ ਜਿਹੜੇ ਕਿ ਵੈਨਕੂਵਰ ਸਰੀ ਕੈਨੇਡਾ ਤੋਂ ਸਾਡੇ ਨਾਲ ਜੁੜੇ ਹੋਏ ਨੇ ਔਰ ਗੁਰਦਾਸ ਕੌਰ ਜੀ ਆਪਣੇ ਪ੍ਰੋਫੈਸ਼ਨ ਤੋਂ ਲਾਇਰ ਨੇ ਔਰ ਵਾਈਸ ਪ੍ਰੈਜ਼ੀਡੈਂਟ ਨੇ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਔਰ ਨਾਲ ਹੀ ਇਹਨਾਂ ਬਾਰੇ ਅਸੀਂ ਗੱਲ ਕਹਿ ਸਕਦੇ ਹਾਂ ਕਿ ਇਹਨਾਂ ਨੇ ਆਪਣੀ ਜਿਹੜੀ ਸਿੱਖਿਆ ਨੂੰ ਪ੍ਰਾਪਤ ਕੀਤਾ ਜਿਹਦੇ 'ਚ ਇਹਨਾਂ ਦਾ ਮਾਸਟਰ ਜਿਹੜੀ ਸੀ ਉਹਦੇ ਵਿਚਕਾਰ ਇਹਨਾਂ ਦਾ ਜਿਹੜਾ ਵਿਸ਼ਾ ਰਿਹਾ ਹੈ ਉਹ ਰਿਹਾ ਹੈਗਾ ਕਿ ਪੀਸ ਐਂਡ ਕਨਫਲਿਕਟ ਜਿਹੜਾ ਸੀ ਹੁਣ ਉਹਨੂੰ ਅਸੀਂ ਇਹਨਾਂ ਨਾਲ ਗੱਲਬਾਤ ਦੇਖਾਂਗੇ ਅਗਲੇ ਹਿੱਸੇ ਦੇ ਵਿੱਚ ਕਿ ਪੀਸ ਐਂਡ ਕਨਫਲਿਕਟ ਦੋ ਡਿਫਰੈਂਟ ਵਰਡ ਜਿਹੜੇ ਨੇ ਇਹਨਾਂ ਦੇ ਇੱਕ ਆਪੋਜ਼ਿਟ ਵਰਡ ਨੇ ਲੇਕਿਨ ਦੋਨੋਂ ਇੱਕ ਦੂਜੇ ਨਾਲ ਰਿਲੇਟਡ ਨੇ ਲੇਕਿਨ ਇਹਨਾਂ ਦੋਨਾਂ ਦੇ ਬਾਰੇ ਇਹਨਾਂ ਦੇ ਅਗਲੇ ਹਿੱਸੇ 'ਚ ਇਹਨਾਂ ਕੋਲੋਂ ਅਸੀਂ ਜਾਣਾਂਗੇ ਕਿ ਵਰਡ ਪਰਸਪੈਕਟਿਵ ਦੇ ਵਿਚਕਾਰ ਅਸੀਂ ਪੂਰੀ ਦੁਨੀਆ ਨੂੰ ਜਦੋਂ ਅਸੀਂ ਗੱਲ ਨੂੰ ਵੇਖਦੇ ਹਾਂ ਇੰਟਰਨੈਸ਼ਨਲੀ ਇਹਦੇ 'ਚ ਰੇਸਿਸ ਵੀ ਨਹੀਂ ਇਹਦੇ 'ਚ ਹੋਰ ਪ੍ਰੋਬਲਮ ਵੀ ਨਹੀਂ ਅਸੀਂ ਜਾਣਾਂਗੇ ਸੋ ਦਰਸ਼ਕੋ ਅਗਰ ਤੁਹਾਡੇ ਕੋਲ ਵੀ ਜ਼ਿੰਦਗੀ ਦਾ ਕੋਈ ਤਜਰਬਾ ਹੈ ਔਰ ਸਾਂਝਾ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਅਸੀਂ ਬੇਨਤੀ ਕਰਾਂਗੇ ਕਿ ਆਪ ਕਿਰਪਾ ਕਰਕੇ ਜਿਹੜਾ ਸਕਰੀਨ ਤੇ ਨੰਬਰ ਆ ਰਹੇ ਨੇ ਉਹਨਾਂ ਨੰਬਰਾਂ ਦੇ ਉੱਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੀ ਸਕਰੀਨ ਦੇ ਉੱਤੇ ਈਮੇਲ ਐਡਰੈਸ ਆ ਰਿਹਾ ਉਹਦੇ ਤੇ ਤੁਸੀਂ ਸਾਨੂੰ ਸੰਪਰਕ ਕਰੋ ਔਰ ਸਿੱਖੀ ਚੈਨਲ ਦੀ ਸਕਰੀਨ ਦੇ ਉੱਤੇ WhatsApp ਨੰਬਰ ਆ ਰਿਹਾ ਉਹਦੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਨਾਲ ਹੀ ਮੇਰਾ ਨੰਬਰ +1 604 783 2331 ਯਾਨੀ ਕਿ 604 783 2331 ਇਸ ਨੰਬਰਾਂ ਦੇ ਉੱਤੇ ਤੁਸੀਂ WhatsApp ਮੈਸੇਜ ਕਰੋ ਮੈਂ ਤੁਹਾਨੂੰ ਜ਼ਰੂਰ ਜਵਾਬ ਦਿਆਂਗਾ ਔਰ ਤੁਹਾਡੀ ਜ਼ਿੰਦਗੀ ਦਾ ਤਜਰਬਾ ਤੁਹਾਡਾ ਐਕਸਪੀਰੀਅੰਸ ਜਿਹੜਾ ਹੈ ਉਹਨੂੰ ਜ਼ਰੂਰ ਸ਼ੇਅਰ ਕਰਾਂਗੇ ਅੱਜ ਗੁਰਦਾਸ ਕੌਰ ਜੀ ਬੜੀ ਛੋਟੀ ਉਮਰ ਹੈ ਲੇਕਿਨ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਇਹਨਾਂ ਦੇ ਕੋਲ ਹੈ ਇਹ ਆਪਣੇ ਤਜਰਬੇ ਦੇ ਵਿੱਚੋਂ ਕਹਿੰਦੇ ਨੇ ਕਿ 6 ਸਾਲ ਦਾ ਬੱਚਾ ਵੀ ਬੜੀ ਸਿਆਣੀ ਗੱਲ ਕਰ ਸਕਦਾ ਹੈ ਤੇ ਕਈ ਵਾਰੀ 60 ਸਾਲ ਦਾ ਬੰਦਾ ਵੀ ਉਹ ਗੱਲ ਉਹਨੇ ਤਰੀਕੇ ਨਾਲ ਨਹੀਂ ਕਰ ਪਾਉਂਦਾ ਜਿੰਨੇ ਤਰੀਕੇ ਦੇ ਨਾਲ ਕਈ ਵਾਰੀ ਬੱਚਾ ਗੱਲ ਸਮਝਾ ਦਿੰਦਾ ਹੈ ਤੋ ਅੱਜ ਗੁਰਦਾਸ ਕੌਰ ਜੀ ਭਾਵੇਂ ਸਾਡੀ ਬੱਚੀਆਂ ਵਰਗੇ ਨੇ ਲੇਕਿਨ ਬੱਚੀ ਹੈ ਹੀ ਹੈ ਸਾਡੀ ਲੇਕਿਨ ਇਹ ਹੈ ਕਿ ਬਈ ਇਹ ਜ਼ਿੰਦਗੀ ਦੇ ਤਜਰਬੇ ਚੋਂ ਨਿਕਲਦੇ ਪਏ ਨੇ ਐਕਸਪੀਰੀਅੰਸ ਹੈ ਦੇ ਰੈਡ ਆਊਟ ਦ ਬੁੱਕਸ ਐਂਡ ਦੇ ਮੇਡ ਦੀ ਰਿਸਰਚ ਪੇਪਰ ਆਊਟ ਆਫ ਇਟ ਐਂਡ ਸ਼ੀ ਹੈਡ ਐਨ ਐਕਸਪੀਰੀਅੰਸ ਆਫ ਮੈਂ ਹੁਣ ਤੁਹਾਨੂੰ ਗੁਰਦਾਸ ਕੌਰ ਜੀ ਜਿੱਦਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਸੀ ਕਿ ਵਿਊਅਰਸ ਇਹ ਚਾਹੁੰਦੇ ਨੇ ਕਿ ਪੀਸ ਐਂਡ ਕਨਫਲਿਕਟ ਦੋ ਵੱਖਰੇ ਵੱਖਰੇ ਵਰਡ ਨੇ ਇਹ ਦੋਨੋਂ ਵਰਡਸ ਨੂੰ ਪਹਿਲਾਂ ਤੇ ਆਪਾਂ ਇਹਦੇ ਬਾਰੇ ਜਾਣੀਏ ਫਿਰ ਇਹਨਾਂ ਦੋਵਾਂ ਦੇ ਮੈਂ ਕਹਿੰਦਾ ਜੀ ਸਮਾਂਤਰ ਹੋਣ ਦੀ ਗੱਲ ਜਾਂ ਇਹਨਾਂ ਦੇ ਆਪੋਜ਼ਿਟ ਹੋਣ ਦੀ ਗੱਲ ਜਾਂ ਪੈਰਲਲ ਹੋਣ ਦੀ ਗੱਲ ਇਹ ਜਿਹੜੀ ਗੱਲ ਹੈ ਇਹਨਾਂ ਦੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਵਰਡ ਪਰਸਪੈਕਟਿਵ ਦੇ ਵਿਚਕਾਰ ਪੂਰੀ ਦੁਨੀਆ ਨੂੰ ਅਗਰ ਅਸੀਂ ਧਿਆਨ 'ਚ ਰੱਖੀਏ ਅਸੀਂ ਉਹਦੇ 'ਚ ਕਿੱਦਾਂ ਦੇਖਦੇ ਹਾਂ ਇਹਦੇ ਵਿਚਕਾਰ ਤੁਹਾਡੇ ਕਿਉਂਕਿ ਤੁਸੀਂ ਗੱਲ ਪਹਿਲਾਂ ਹਿੱਸੇ 'ਚ ਗੱਲ ਕਹੀ ਸੀ ਕਿ ਤੁਸੀਂ ਕੇਵਲ ਸਿੱਖਾਂ ਲਈ ਨਹੀਂ ਮਨੁੱਖਤਾ ਲਈ ਕੰਮ ਕਰ ਰਹੇ ਹੋ ਹੁਣ ਅਸੀਂ ਤੁਹਾਨੂੰ ਇਹਨੂੰ
ਮਨੁੱਖਤਾ ਦੇ ਐਂਗਲ ਤੋਂ, ਹਿਊਮੈਨਿਟੀ ਦੇ ਐਂਗਲ ਤੋਂ ਤੁਹਾਡੇ ਨਾਲ ਗੱਲ ਕਰ ਰਹੇ ਯਾ ਜੀ ਜੇ ਤੁਸੀਂ पीस एंड कॉन्फ्लिक्ट जो है जिन्नी मेरी समझ हैगी है खास करके कॉन्फ्लिक्ट के ऊपर कॉन्फ्लिक्ट इनएविटेबल हुंदा एक एक इंसान दे ना दूसरे इंसान दे जे तुसी देखो कि कोई कह सकता है कुछ गर्म है तो कोई कह सकता कुछ कोसा जिहा है उत्थे कॉन्फ्लिक्ट आ जाती है कि तुहाडे परस्पैक्टिव्स अलग अलग हुंदे आ ਇਹ ਨਿੱਕੀ ਜੀ ਗੱਲ ਹੋ ਸਕਦੀ ਹੈ ਇਹ ਵੱਡੀ ਵੀ ਗੱਲ ਹੋ ਸਕਦੀ ਹੈ but it is in how we found solutions around our conflict that ਗੱਲ ਵੱਡੀ ਹੋ ਸਕਦੀ ਹੈ ਜਾਂ ਗੱਲ ਛੋਟੀ ਰਹਿ ਸਕਦੀ ਹੈ ਜਿਹੜੀ conflict ਹੁੰਦੀ ਹੈ ਉਹ ਹਰ ਗੱਲ ਹਰ ਇਨਸਾਨ ਹਰ conversation ਚ ਵਿੱਚ ਆ ਜਾਂਦੀ ਹੈ but it's how you deal with it that says the most about you ਪਰਿਵਾਰਾਂ ਚ ਵੀ ਹੋ ਜਾਂਦੀ ਹੈ ਕੰਮਕਾਰ ਚ ਤੁਹਾਨੂੰ ਹੋ ਜਾਂਦੇ ਬਟ ਕੌਨਫਲਿਕਟ ਜੇ ਤੁਸੀਂ ਦੇਖੋ ਇਹ ਨਜ਼ਰੀਏ ਦੀ ਗੱਲ ਹੁੰਦੀ ਹੈ ਜਾਂ ਪਰਸਪੈਕਟਿਵ ਦੀ ਗੱਲ ਹੁੰਦੀ ਹੈ ਜਾਂ ਤੁਸੀਂ ਦੇਖ ਸਕਦੇ ਕਿ conflict is always negative or you can look at conflict as something positive, as an opportunity to find a solution, to find a common way of thinking or a common approach. ਉਹਦੇ ਚ ਤੁਹਾਨੂੰ ਪੀਸ ਆ ਜਾਂਦਾ ਜੋ ਅਸੀਂ ਕਹਿੰਦੇ ਹਾਂ ਅਮਨ ਆ ਸਕਦਾ ਸੋ ਇਹ ਇਨਸਾਨ ਦੇ ਜ਼ਿੰਦਗੀ ਚ ਹਰ ਦਿਨ ਹਰ ਦਿਨ ਚ ਆ ਜਾਂਦਾ ਤੇ ਹਮੇਸ਼ਾ ਰਹਿੰਦਾ ਜਿੱਥੇ ਅਸੀਂ ਦੁਨੀਆ ਚ ਦੇਖਦੇ ਹੁੰਦੇ ਹਾਂ then conflict between individuals, between faith identities, between national identities, state identities, ਇਹ ਤਾਂ ਹੋਣਾ ਹੀ ਹੋਣਾ that is the nature of human beings. ਇਹ ਅਸੀਂ ਬਦਲ ਨਹੀਂ ਸਕਦੇ ਬਟ ਡਿਸਐਗਰੀਮੈਂਟ ਦੀ ਜਿਹੜੀ ਸਾਡੀ ਅਪਰੋਚ ਹੈਗੀ ਆ ਉਹ ਅਸੀਂ ਬਦਲ ਸਕਦੇ ਹਾਂ how we deal with disagreement can say a lot about our societies, about us as a family and us as individuals. So it's there that we find peace and conflict in our lives each day. And on a world level, WSA ਦੇ ਜਿਹੜਾ ਜੋ motivation ਹੈ it is to highlight and how we understand one another, how we can go each day understanding each other better. ਜੇ ਜਿੱਥੇ ਅਸੀਂ ਧਰਮਾਂ ਦੀ ਗੱਲ ਕਰ ਸਕਦੇ ਹਾਂ ਕਿ ਸਿੱਖੀ ਦੇ ਜੋ ਕਕਾਰ ਹਨ ਆਮ ਤੌਰ ਤੇ ਜਿਹੜੇ societies हैं वो देखते हैं कि ये की है क्योंकि उन्होंने पता नहीं होता ਇਹਦਾ ਮਤਲਬ ਕੀ ਹੈ ਇਹਦੀ ਸਿਗਨੀਫੀਕੈਂਸ ਕੀ ਹੈ ਅਸੀਂ ਕਿਉਂ ਦਸਤਾਰ ਸਜਾਉਂਦੇ ਹਾਂ ਹਰ ਰੋਜ਼ ਅਸੀਂ ਕਿਉਂ ਕਕਾਰ ਰੱਖਦੇ ਹਾਂ ਜਦੋਂ ਉਹਨਾਂ ਨੂੰ ਸਮਝ ਆ ਜਾਂਦੀ ਆ ਜਾਂ ਤੁਸੀਂ ਸਮਝਾ ਦਿੰਦੇ ਆ ਜਾਂ ਉਹਨਾਂ ਦੀ ਸਿਗਨੀਫੀਕੈਂਸ ਜਾਂ ਹਿਸਟਰੀ ਦੱਸਦੇ ਆ ਉਹ ਫਿਰ ਉੱਥੇ ਜੇ ਮੈਂ ਕਹਿ ਸਕਦੀ ਹਾਂ ਕੌਨਫਲਿਕਟ ਜਿਹੜੀ ਹੁੰਦੀ ਹੈ ਕਕਾਰਾਂ ਦੇ ਆਲੇ ਦੁਆਲੇ ਜਾਂ ਸਿੱਖੀ ਦੀ ਆਈਡੈਂਟੀਟੀ ਬਾਰੇ ਜਾਂ ਕੋਈ ਵੀ ਧਰਮ ਦੇ ਬਾਰੇ ਉੱਥੇ ਕੌਨਫਲਿਕਟ ਟਲ ਜਾਂਦੀ ਆ emotions kind of lower because human beings crave understanding. We want to understand each other and ਉੱਥੇ ਤੁਹਾਨੂੰ ਫਿਰ commonalities ਦਿਸ ਪੈਂਦੀਆਂ and similarities ਆ ਜਾਂਦੀਆਂ differences ਘੱਟ ਜਾਂਦੇ ਆ ਤੇ ਫਿਰ conflict ਵੀ ਟਲ ਜਾਂਦਾ ਔਰ I think the ultimate destination is ਕਿ ਜਿਹੜਾ ਉਹ word conflict ਹੈਗਾ ਉਹ ਸਾਨੂੰ ਲੀਡ ਕਰਦਾ ਪੀਸ ਵੱਲ ਨੂੰ ਉਹ ਪੀਸ ਵੱਲ ਨੂੰ ਲੀਡ ਕਰਦਾ ਤੇ ਉਹ ਹੀ ਜਿਹੜਾ ਹੈ ਸਾਡਾ ਇੱਕ ਨਵਾਂ ਰਸਤਾ ਖੋਲ ਦਿੰਦਾ ਜਿਹਦੇ ਨਾਲ ਅਸੀਂ ਇੱਕ ਅੱਛੀ ਜ਼ਿੰਦਗੀ ਨੂੰ ਜੀ ਸਕਦੇ ਹਾਂ ਬੜਾ ਸੋਹਣਾ ਐਗਜ਼ਾਮਪਲ ਤੁਸੀਂ ਦੇ ਗਏ ਹੋ ਜਿਹੜਾ ਕਿ ਮੈਂ ਸਮਝਦਾ ਕਿ ਦਰਸ਼ਕਾਂ ਨੇ ਨੋਟ ਕੀਤਾ ਹੋਣਾ ਕਿ ਕੋਸਾ ਤੇ ਗਰਮ ਇਹ ਦੋ ਚੀਜ਼ਾਂ ਜਿਹੜੀਆਂ ਹਰ ਹਿਊਮਨ ਬੀਇੰਗ ਦੀ I think it is a very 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 good example ਕਿ ਕਿਉਂਕਿ ਇੱਕ ਬੰਦੇ ਵਾਸਤੇ ਉਹ ਚੀਜ਼ ਕੋਸੀ ਹੋ ਸਕਦੀ ਹੈ ਇੱਕ ਵਾਸਤੇ ਚੀਜ਼ ਗਰਮ ਹੋ ਸਕਦੀ ਹੈ ਇਹ ਜਿਹੜਾ ਪਰਸਨਲ ਜਿਹੜੇ ਹਾਊ ਵੀ ਟੇਕ ਇਟ ਹੁਣ ਇਸ ਕਨਫਲਿਕਟ ਨੂੰ ਆਪਾਂ ਕਿਵੇਂ ਸੋਲੂਸ਼ਨ ਕਰਨਾ ਇਹਦਾ ਕਿਵੇਂ ਹੱਲ ਲੱਭਣਾ ਇਹ ਬੜੀ ਵੱਡੀ ਗੱਲ ਹੈ ਤੁਸੀਂ ਬੜਾ ਵੱਡਾ ਐਗਜ਼ਾਮਪਲ ਦਿੱਤਾ I think one has to note and underline it ਕਿ ਬਈ ਇਹਨੂੰ ਪੋਜ਼ਿਟਿਵਲੀ ਲੈਂਦੇ ਆ ਤੇ ਕਨਫਲਿਕਟ ਨਹੀਂ ਹੈਗਾ
ਅਗਰ ਇਹਨੂੰ ਅਸੀਂ ਨੈਗੇਟਿਵਿਟੀ ਲੈਂਦੇ ਹਾਂ ਜਾਂ ਇਹਦੇ ਅੰਦਰ ਸਾਡੀ ਨਕਾਰਾਤਮਕ ਆ ਜਾਂਦੀ ਹੈ, ਉਦੋਂ ਇਹ ਜਿਹੜਾ ਕਨਫਲਿਕਟ ਹੈਗਾ ਉਹ ਵੱਧਦਾ ਹੈ ਔਰ ਅਸੀਂ ਇੱਕ ਦੁਨੀਆ ਪੀਸ ਤੋਂ ਕਾਫੀ ਦੂਰ ਚਲੇ ਜਾਂਦੇ ਹਾਂ। ਔਰ ਅੱਜ ਦੁਨੀਆ ਜਿਹੜੀ ਹੈ ਆਈ ਥਿੰਕ ਜਿਹੜੇ ਸਾਰੇ ਐਮਿਨੂਸ਼ਨ ਦੇ ਢੇਰ ਦੇ ਉੱਤੇ ਬੈਠੀ ਹੋਈ ਹੈ ਔਰ ਵੀ ਆਰ ਸਿਟਿੰਗ ਔਨ ਦੀ ਐਜ ਐਂਡ ਅਸੀਂ ਸਾਰਾ ਕੁਝ ਦੇਖਦੇ ਪਏ ਹਾਂ, ਦੁਨੀਆ ਪੜ੍ਹਦੇ ਪਏ ਹਾਂ, ਜਿੱਥੇ ਇੱਕ ਐਟਮ ਬੰਬ ਦਾ ਜਿਹੜਾ ਇੱਕ ਪਾਰਟ ਹੈ ਉਹ ਇੱਕ ਕੈਂਸਰ ਦਾ ਇਲਾਜ ਕਰ ਰਿਹਾ, ਦੂਜੇ ਪਾਸੇ ਕਿੰਨੇ ਲੋਕਾਂ ਨੂੰ ਬੰਬ ਗਿਰਨ ਦੇ ਉੱਤੇ ਖਤਮ ਕਰ ਰਿਹਾ ਹੈ। ਇਹ ਬੜੀ ਵੱਡੀ ਗੱਲ ਹੈਗੀ ਹੈ ਸਾਰੀਆਂ ਚੀਜ਼ਾਂ ਦੇ ਵਿਚਕਾਰ। ਸੋ ਮੈਂ ਹੁਣ ਗੁਣਤਾਸ ਕੌਰ ਜੀ ਤੁਹਾਡੇ ਕੋਲ ਮੇਰਾ ਅਗਲਾ ਪ੍ਰਸ਼ਨ ਹੈਗਾ, ਕਿਉਂਕਿ ਸਮਾਂ ਵੀ ਮੇਰੇ ਜਿਹੜਾ ਦੌੜਦਾ ਪਿਆ ਵੇ। ਯੂਨਾਈਟਿਡ ਨੇਸ਼ਨ ਦੇ ਮਾਈਨੋਰਟੀਜ਼ ਲਈ, ਯੂਨਾਈਟਿਡ ਨੇਸ਼ਨ ਦੇ ਵੱਲੋਂ ਮਾਈਨੋਰਟੀਜ਼ ਲਈ ਕੀਤੇ ਜਾ ਰਹੇ ਕੰਮਾਂ ਲਈ ਤੁਹਾਡਾ ਉਹਦੇ 'ਚ ਕੀ ਰੋਲ ਹੈ? ਤੁਸੀਂ ਕਿੱਦਾਂ ਕੁ ਉਹਦੇ 'ਚ ਕੰਮ ਕੀਤਾ ਹੈ ਔਰ ਕਿੰਨਾ ਕੁ ਤੁਸੀਂ ਸਾਡੇ ਵਿਊਅਰਸ ਨੂੰ ਸ਼ੇਅਰ ਕਰਨਾ ਚਾਹੋ? ਸੋ ਜੋ ਤੁਸੀਂ ਮੈਨੂੰ ਪਹਿਲਾਂ ਪੁੱਛਿਆ ਸੀ ਕਿ ਮੇਰੇ ਮਾਸਟਰਸ ਦੀ ਕੀ ਰਿਜ਼ਲਟ ਆਈ ਸੀਗੀ, ਤੇ ਇੱਕ ਸਭ ਤੋਂ ਵੱਡੀ ਆਈ ਥਿੰਕ ਰਿਜ਼ਲਟ ਜੋ ਆਈ ਸੀ WSO ਵੱਲੋਂ ਔਰ WSO ਨੇ ਤੇ ਇੱਥੇ ਲੋਕਲ ਗੁਰਦੁਆਰਾ ਸੁਖ ਸਾਗਰ ਦੋਨੋਂ ਨੇ ਮੇਰੀ ਐਪਲੀਕੇਸ਼ਨ ਸਪਾਂਸਰ ਕੀਤੀ ਸੀਗੀ। ਇੱਕ ਯੂਨਾਈਟਿਡ ਨੇਸ਼ਨਸ ਦੀ ਜੋ ਪ੍ਰੋਗਰਾਮ ਹੈਗੀ ਹਿਊਮਨ ਰਾਈਟਸ ਕਮਿਸ਼ਨਰ ਦੇ ਨਾਲ ਮਾਈਨੋਰਿਟੀ ਫੈਲੋਜ਼ ਦੀ, ਤੇ ਉੱਥੇ ਫਿਰ ਮੈਨੂੰ ਪ੍ਰੋਗਰਾਮ 'ਚ ਦਾਖਲਾ ਮਿਲਿਆ ਤੇ ਮੈਂ ਸ਼ਾਮਲ ਹੋਈ ਜਨੀਵਾ 'ਚ 6 ਹਫ਼ਤਿਆਂ ਲਈ। ਤੇ ਉੱਥੇ ਮੈਨੂੰ ਸਿੱਖਣ ਦਾ ਮੌਕਾ ਮਿਲਿਆ ਯੂਨਾਈਟਿਡ ਨੇਸ਼ਨਸ ਦੇ ਜਿਹੜੇ ਪ੍ਰੋਗਰਾਮਸ ਹਨ ਮਾਈਨੋਰਿਟੀਜ਼ ਲਈ, ਉਹ ਹਿਊਮਨ ਰਾਈਟਸ ਕਾਉਂਸਲ ਦੇ ਵਿੱਚ ਤੇ ਬਾਕੀ ਸਾਰੀ ਆਰਗੇਨਾਈਜੇਸ਼ਨ ਦੇ ਵਿੱਚ ਤੁਸੀਂ ਮਾਈਨੋਰਿਟੀਜ਼ ਲਈ ਕਿਵੇਂ ਲੜ ਸਕਦੇ ਆ ਤੇ ਉਹਨਾਂ ਦੇ ਹੱਕਾਂ ਬਾਰੇ ਗੱਲ ਕਰ ਸਕਦੇ ਆ। ਯੂਨਾਈਟਿਡ ਨੇਸ਼ਨਸ ਦੇ ਜੋ ਆਰਗੇਨਾਈਜੇਸ਼ਨ ਦੇ ਵਿੱਚ as a representative of a minority, how you can present and advocate for minorities on a national level and on an international level. So ਮੇਰਾ ਪ੍ਰੋਗਰਾਮ ਸੀ 6 ਹਫ਼ਤਿਆਂ ਦਾ, ਪਰ ਉਹਦੇ ਜਿਹੜਾ ਅਸਰ ਸੀਗਾ ਮੇਰੇ ਨਾਲ ਹਮੇਸ਼ਾ ਰਿਹਾ। ਤੇ ਮੈਂ BA ਤੋਂ ਲੈ ਕੇ ਹੁਣ ਤੱਕ ਯੂਨਾਈਟਿਡ ਨੇਸ਼ਨਸ ਦੇ ਬਾਰੇ ਬਹੁਤ ਕੁਝ ਪੜ੍ਹ ਚੁੱਕੀ ਹਾਂ ਤੇ ਸਿੱਖ ਚੁੱਕੀ ਹਾਂ, ਪਰ ਉਹ ਪ੍ਰੋਗਰਾਮ ਜਿਹੜਾ ਸੀਗਾ ਮੈਨੂੰ ਬਹੁਤ ਕੁਝ ਦਿਖਾਇਆ ਸੀ ਉਹਨੇ। ਤੇ I learned a great deal. ਇਹਦਾ ਕੋਈ ਬਰੀਫ ਸਾਨੂੰ ਦੱਸੋ, ਤਾਂ ਕਿ ਮੇਰਾ ਲਾਸਟ ਕੁਐਸਚਨ ਤੁਹਾਡੇ ਵੱਲ ਰਹਿ ਗਿਆ ਹੈਗਾ, ਕਾਮਾਗਾਟਾ ਮਾਰੂ ਐਂਡ ਯੋਰ ਫਾਦਰ, and that I want to know or viewer want to know about it. So ਇਹਨੂੰ ਬੜਾ ਬਰੀਫ ਦੱਸ ਦਿਓ ਮੈਨੂੰ ਯੂਨਾਈਟਿਡ ਨੇਸ਼ਨ ਵਾਲਾ, ਫਿਰ ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਕਾਮਾਗਾਟਾ ਮਾਰੂ ਤੇ ਆ ਰਿਹਾ ਜੀ। So the program teaches you about the various mechanisms within the UN system that you can use as a minority rights representative or a minority community representative to speak about minority positions and situations around the world. So you can you can raise issues with the Human Rights Council through various means, whether it's reports or working with other organizations to highlight the plight of minorities around the world, whether it's Dalits or in Tamils or Sikhs, indigenous individuals, Adivasi ਜੋ ਅਸੀਂ ਕਹਿੰਦੇ ਆ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ, ਇਹਨਾਂ ਦੇ ਜੋ ਸਿਚੁਏਸ਼ਨ ਸੀਗੇ ਅਸੀਂ ਉਹਦੇ ਬਾਰੇ ਗੱਲ ਕਰ ਸਕਦੇ ਸੀਗੇ ਤੇ ਸਿੱਖ ਵੀ ਸਕਦੇ ਸੀ ਕਿ UN 'ਚ ਕਿਵੇਂ ਤੁਸੀਂ ਗੱਲ ਕਰ ਸਕਦੇ ਆ ਜਾਂ ਪੇਸ਼ ਕਰ ਸਕਦੇ ਆ। ਸੋ ਗੁਣਤਾਸ ਕੌਰ ਜੀ, ਮੈਂ ਹੁਣ ਕਿਉਂਕਿ ਮੇਰੇ ਇੰਟਰਵਿਊ ਦਾ ਸਮਾਂ ਸਮਾਪਤ ਹੋਣ ਤੇ ਆ ਰਿਹਾ ਔਰ ਤੁਹਾਡੇ ਕੋਲੋਂ ਬੜਾ ਮੁਸ਼ਕਿਲ ਸਮਾਂ ਲਿਆ ਸੀ, ਤੇ ਹੁਣ ਮੇਰੇ ਕੋਲ ਇਹ ਜਿਹੜਾ ਕਿਉਂਕਿ ਯੂ ਆਰ ਕੁਆਇਟ ਬਿਜ਼ੀ ਐਂਡ ਆਈ ਨੋ ਕਿ ਪ੍ਰੋਫੈਸ਼ਨਲੀ ਯੂ ਆਰ ਵੈਰੀ ਡੈਡੀਕੇਟਿਡ ਐਂਡ ਯੂ ਆਰ ਡੈਡੀਕੇਟਿਡ ਟੂ ਦੀ ਕਾਜ਼ ਟੂ, ਬਟ ਮੇਰੀ ਗੱਲ ਹੈ ਕਿ ਤੁਸੀਂ ਪ੍ਰੋਗਰਾਮ ਲਈ ਸਮਾਂ ਦਿੱਤਾ ਹੈ। ਲੇਕਿਨ ਮੈਂ ਤੁਹਾਨੂੰ ਕਾਮਾਗਾਟਾ ਮਾਰੂ ਲਈ ਆਪ ਜੀ ਨੇ ਆਪਣੇ ਪਿਤਾ ਜੀ ਦੇ ਨਾਲ ਮਿਲ ਕੇ ਜੋ ਕਾਰਜ ਕੀਤਾ ਉਹਦੇ ਬਾਰੇ ਮੈਂ ਦਰਸ਼ਕ ਜਾਣਨਾ ਚਾਹਾਂਗੇ, ਕਿਉਂਕਿ 100 ਸਾਲ ਬਾਅਦ ਕਾਮਾਗਾਟਾ ਮਾਰੂ ਦੇ ਉੱਤੇ ਕੈਨੇਡਾ ਦੀ ਸਰਕਾਰ ਨੇ ਉਸ ਵੇਲੇ ਦੀ ਗਲਤੀ ਨੂੰ ਆਪਣੀ ਅਪੋਲੋਜਾਈਜ਼ ਜਿਹੜੀ ਹੈ ਉਹ ਪੇਸ਼ ਕੀਤੀ ਸੀ। ਹਾਲਾਂਕਿ ਦੁਨੀਆ ਦੇ ਵਿੱਚ ਇਹ ਮਿਸਾਲਾਂ ਬੜੀਆਂ ਘੱਟ ਨੇ ਕਿ ਜਦੋਂ ਮੁਲਕ ਦੀਆਂ ਸਰਕਾਰਾਂ ਨੇ, ਗਵਰਨਮੈਂਟਸ ਨੇ ਗਵਰਨਮੈਂਟ ਲੈਵਲ ਦੇ ਉੱਤੇ ਉਸ ਚੀਜ਼ ਨੂੰ ਐਕਸੈਪਟ ਕੀਤਾ ਹੋਵੇ।
ਸੋ ਤੁਹਾਨੂੰ ਉਹਦੇ ਵਿੱਚੋਂ ਕੀ ਐਸੀ ਚੀਜ਼ ਮਿਲੀ ਜਦੋਂ ਕਿ ਤੁਸੀਂ ਆਪਣੇ ਪਿਤਾ ਜੀ ਦੇ ਨਾਲ ਫਸਟ ਗਿਵ ਮੀ ਦ ਨੇਮ ਆਫ ਯੂਰ ਫਾਦਰ ਸੋ ਆਈ ਵਾਂਟ ਟੂ ਰੈਕਗਨਾਈਜ਼ ਕਿ ਵੀ ਐਕਨੋਲੇਜ ਹਿਮ because I think he's a really he's a motivator to brought you in this line too I hope so ਉਹਨਾਂ ਦਾ ਨਾਮ ਵੀ ਦੱਸੋ ਔਰ ਤੁਸੀਂ ਬਰੀਫ ਜਿਹਾ ਦੱਸੋ ਤਾਂ ਕਿ ਹੁਣ ਹਰਜੋਤ ਸ਼ਾਹ ਸਿੰਘ ਜੀ ਜਿਹੜੇ ਨੇ ਉਹ ਤੁਹਾਡਾ ਧੰਨਵਾਦ ਕਰਨ ਜੀ ਸੋ ਮੇਰੇ ਪਿਤਾ ਜੀ ਦਾ ਨਾਮ ਰਜਿੰਦਰ ਸਿੰਘ ਸੀ ਐਂਡ ਉਹ ਉਹਨਾਂ ਨੂੰ ਯੂਨੀਵਰਸਿਟੀ ਵੱਲੋਂ ਇੱਕ ਇਨਵੀਟੇਸ਼ਨ ਆਇਆ ਕਿ ਕਿਉਂਕਿ ਉਹ ਪੰਜਾਬੀ ਹਿੰਦੀ ਤੇ ਉਰਦੂ ਤੇ ਇੰਗਲਿਸ਼ ਦੀ ਫਲੂਐਂਸੀ ਸੀ ਟ੍ਰਾਂਸਲੇਟਰ ਦੇ ਤੌਰ ਤੇ ਉਹਨਾਂ ਨੂੰ ਸੇਵਾ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਸੀਗਾ it was Simon Fraser University here in British Columbia that invited him to translate certain documents ਤੇ ਉਹਨਾਂ ਨੇ ਕਿਹਾ ਮੈਂ ਟ੍ਰਾਂਸਲੇਸ਼ਨ ਤੇ ਕੰਮ ਤਾਂ ਕਰ ਸਕਦਾ ਪਰ ਮੈਨੂੰ ਪੰਜਾਬੀ ਤੇ ਹਿੰਦੀ ਟਾਈਪ ਕੰਪਿਊਟਰ ਤੇ ਟਾਈਪ ਕਰਨਾ ਨਹੀਂ ਆਉਂਦਾ ਸੋ ਮੈਨੂੰ ਹਮੇਸ਼ਾ ਪਤਾ ਹੁੰਦਾ ਸੀਗਾ ਜਾਂ that my father loved history always did always has and ਮੈਂ ਕਿਹਾ ਤੁਸੀਂ ਟ੍ਰਾਂਸਲੇਸ਼ਨ ਦਾ ਕੰਮ ਕਰੋ ਤੇ ਮੈਂ ਤੁਹਾਡੇ ਜਿਹੜੇ ਟ੍ਰਾਂਸਲੇਸ਼ਨ ਸੀ ਮੈਂ ਟਾਈਪ ਕਰੂੰਗੀ ਕੰਪਿਊਟਰ ਤੇ ਪ੍ਰੋਗਰਾਮ ਨੂੰ ਦੇਵਾਂਗੀ So we worked in tandem together. We both love history, and Sikh history in Canada is very few and far between to be found. So Komagata Maru was a project of passion project for both of us. We hunted down old newspaper articles. Kyunki Daddy ji nu puri kahani nahi si labdi. Kehne si ite kuch galt hai te kuch missing. So we hunted down old newspaper articles from 1914 from Victoria to Vancouver about the journey of the Komagata Maru and ਫਿਰ ਅਸੀਂ ਜਿਹੜੇ gaps ਸੀਗੇ ਕਹਾਣੀ ਦੇ ਵਿੱਚ ਉਹ ਲੱਭੇ ਤੇ translation ਦਿੱਤੇ ਸੀ program ਨੂੰ so we weren't alone there were several translators there were curators historians involved teachers creating curriculum programs but it was a passion project in that we were able to shed light on a moment in Canadian history that most people, not just in Canada but around the world, didn't know about. So I'm grateful we had the opportunity. Thank you. बहुत अच्छा लगा ਤੁਹਾਡੇ ਨਾਲ ਗੱਲ ਕਰਕੇ ਕਿਉਂਕਿ ਹਰ ਚੀਜ਼ ਜਿਹੜੀ ਹੈ ਕਿਤੋਂ ਨਾ ਕਿਤੋਂ ਓਰੀਜਨਲੀ ਆਉਂਦੀ ਹੈ ਔਰ ਹਿਸਟਰੀ ਜਿਹੜੀ ਹੈ ਉਹ ਇੱਕ ਆਪਣੇ ਆਪ ਦੇ ਅੰਦਰ ਸਭ ਤੋਂ ਵੱਡੀ ਅਗਰ ਸੇਵਾ ਕੋ ਮਨੁੱਖਤਾ ਦੀ ਹੈ ਤੇ ਇਤਿਹਾਸ ਨੂੰ ਸਹੀ ਤਰੀਕੇ ਨਾਲ ਪੇਸ਼ ਕਰਨਾ ਔਰ ਉਸ ਦੇ ਅੰਦਰ ਪ੍ਰੈਜੁਡਿਸ ਹੋ ਕੇ ਪੇਸ਼ ਨਹੀਂ ਕਰਨਾ ਉਸ ਨੂੰ ਰਿਐਲਿਟੀ ਵਿੱਚ ਪੇਸ਼ ਕਰਨਾ ਚਾਹੇ ਸਮੇਂ ਦੇ ਲਿਹਾਜ਼ ਨਾਲ ਇਤਿਹਾਸ ਜਿਹੜਾ ਹੈਗਾ ਉਹਨਾਂ ਘਟਨਾਵਾਂ ਨੂੰ ਉਹਨਾਂ ਇਨਸੀਡੈਂਟਸ ਨੂੰ ਕਿਸੇ ਤਰੀਕੇ ਨਾਲ ਪੇਸ਼ ਕਰਦਾ ਲੇਕਿਨ ਉਹਦੇ ਅੰਦਰ ਸੱਚਾਈ ਜਿਹੜੀ ਹੈ ਉਹ ਸਮਾਂ ਪੈਣ ਦੇ ਉੱਤੇ ਜਿਸ ਤਰ੍ਹਾਂ ਕਿ ਕੈਨੇਡਾ ਦੀ ਗਵਰਨਮੈਂਟ ਨੇ ਕੀਤਾ ਆਉਣ ਵਾਲੇ ਸਮੇਂ ਦੇ ਵਿਚਕਾਰ ਵੀ ਸਰਕਾਰਾਂ ਜਿਹੜੀਆਂ ਨੇ ਇਹਦੇ ਬਾਰੇ ਜ਼ਰੂਰ ਸੋਚਣਗੀਆਂ ਔਰ ਇਤਿਹਾਸ ਜਿਹੜਾ ਹੈ ਸਾਡੇ ਜੀਵਨ ਦਾ ਸਾਡੀ ਲਾਈਫ ਦਾ ਹਿੱਸਾ ਹੈ ਕਿਉਂਕਿ ਅਸੀਂ ਹਮੇਸ਼ਾ ਪਾਸ ਤੇ ਖੜੇ ਹਾਂ ਔਰ ਫਿਊਚਰ ਨੂੰ ਅਸੀਂ ਬਣਾਉਣਾ ਹੈ ਸੋ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਗੁਣਤਾਸ ਕੌਰ ਜੀ ਇੱਕ ਅੱਛੇ ਲਾਇਰ ਬਣ ਕੇ ਔਰ ਨਾਲ ਹੀ ਹਿਊਮਨ ਐਕਟਿਵਿਸਟ ਹੋ ਕੇ ਮਨੁੱਖੀ ਹੱਕਾਂ ਦੀ ਲੜਾਈ ਨੂੰ ਇੱਦਾਂ ਹੀ ਲੜਦੇ ਰਹੋ ਔਰ ਦਸਤਾਰ ਸਜਾ ਕੇ ਇਸ ਤਰ੍ਹਾਂ ਹੀ ਸਿੱਖੀ ਦੀ ਪਹਿਚਾਣ ਨੂੰ ਦੁਨੀਆ ਦੇ ਵਿਚਕਾਰ ਤੁਸੀਂ ਬਣਾਈ ਰੱਖੋ ਅੱਜ ਦੁਨੀਆ ਤੁਹਾਨੂੰ ਦੇਖ ਰਹੀ ਹੈ ਅੱਜ ਤੁਹਾਨੂੰ ਸਾਰੇ ਵਰਲਡ ਦੇ ਅੰਦਰ ਲੋਕ ਜਿਹੜੇ ਇਸ ਪ੍ਰੋਗਰਾਮ ਨੂੰ ਪਿਆਰ ਕਰਦੇ ਨੇ ਕਰੀਏ ਦਿਲ ਦੀਆਂ ਗੱਲਾਂ ਉਹਦੇ ਤੁਹਾਡੇ ਨਾਲ ਗੱਲਾਂ ਕੀਤੀਆਂ ਬਹੁਤ ਅੱਛਾ ਲੱਗਾ ਔਰ ਬਹੁਤ ਸੋਹਣੀਆਂ ਐਗਜ਼ਾਮਪਲ ਤੁਸੀਂ ਆਪਣੇ ਐਕਸਪੀਰੀਅੰਸ 'ਚੋਂ ਦਿੱਤੀਆਂ ਨੇ ਅੰਗਰੇਜ਼ੀ ਦਾ ਵੀ ਵਰਤੋਂ ਕੀਤੀ ਪੰਜਾਬੀ ਦੀ ਵੀ ਵਰਤੋਂ ਕੀਤੀ ਐਂਡ ਯੂ ਸਪੀਕ ਵੈਰੀ ਵੈਲ ਯੂ ਸਪੋਕ ਵੈਰੀ ਵੈਲ ਰੀਅਲੀ ਆਈ ਟੈਲ ਯੂ ਗੁਣਤਾਸ ਕੌਰ ਜੀ ਮੈਂ ਹਰਜੋਤ ਸ਼ਾਹ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਹਰਜੋਤ ਸ਼ਾਹ ਸਿੰਘ ਜੀ ਉਹ ਤੁਹਾਡਾ ਧੰਨਵਾਦ ਕਰਨਗੇ ਵੀਰ ਹਰਜੋਤ ਸ਼ਾਹ ਸਿੰਘ ਸੋ ਮੈਨੂੰ ਲੱਗਦਾ ਕਿ ਕੁਝ ਤਕਨੀਕੀ ਕਾਰਨਾਂ ਕਰਕੇ ਹਰਜੋਤ ਸ਼ਾਹ ਸਿੰਘ ਜੀ ਸਾਡੇ ਨਾਲ ਟੈਕਨੀਕਲੀ ਜੁੜੇ ਨਹੀਂ ਸੋ ਅੰਤ ਵਿੱਚ ਮੈਂ ਇਤਨੀ ਗੱਲ ਕਹਾਂਗਾ ਕਿ ਅਸੀਂ ਇਹ ਪ੍ਰੋਗਰਾਮ ਜਿਹੜਾ ਹੈ ਕਰੀਏ ਦਿਲ ਦੀਆਂ ਗੱਲਾਂ ਸਰਦਾਰ ਜਗਜੀਤ ਸਿੰਘ ਜੀ ਦਰਦੀ ਅਤੇ ਜਿਹੜੇ ਕਿ ਚੜ੍ਹਦੀ ਕਲਾ ਟਾਈਮ ਟੀਵੀ ਦੇ ਮੁਖੀ ਨੇ ਔਰ ਨਾਲ ਹੀ ਹਰਜੋਤ ਸ਼ਾਹ ਸਿੰਘ ਜੀ ਸਿੱਖੀ ਚੈਨਲ ਦੇ ਮੁਖੀ ਨੇ ਉਹ ਤੁਹਾਡੇ ਤੱਕ ਇਹ ਪ੍ਰੋਗਰਾਮ ਲੈ ਕੇ ਆਉਂਦੇ ਨੇ ਦਰਸ਼ਕੋ ਤੋਂ ਅੱਜ ਅਸੀਂ ਗੁਣਤਾਸ ਕੌਰ ਜੀ ਦਾ
ਔਰ ਵਿਸ਼ੇਸ਼ ਕਰਕੇ ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੇ ਵਿਊਅਰਸ ਦਾ, ਸਿੱਖੀ ਚੈਨਲ ਦੇ ਵਿਊਅਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਗੱਲਬਾਤ ਨੂੰ ਬੜੇ ਧਿਆਨ ਨਾਲ ਸੁਣਿਆ ਹੋਏਗਾ ਔਰ ਆਪਣੀ ਜ਼ਿੰਦਗੀ ਦੇ ਵਿੱਚ ਉਸ ਤਜਰਬੇ ਨੂੰ ਲੱਭਿਆ ਹੋਏਗਾ। तो मेरा नंबर आप जी को पहले स्क्रीन ਤੇ आ चुका है। सो दियो इजाजत, फिर अगले मेहमान ਦੇ ਨਾਲ ਫਿਰ ਤੁਹਾਡੇ ਕੋਲ ਅਗਲੇ ਐਪੀਸੋਡ ਦੇ ਵਿੱਚ ਹਾਜ਼ਰ ਹੋਵਾਂਗੇ। ਅੱਜ ਲਈ ਤੁਹਾਡੇ ਕੋਲੋਂ ਖਿਮਾ ਮੰਗਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਗੁਰਦਾਸ ਕੌਰ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।